वाहिगुरु जी का खालसा, वाहिगुरु जी की फतेह। मेरे सारे सतमानयोग बजुर्गों नू, मेरे प्यारे छोटे वीरां नू, ते मेरे वीर जवानां नू, मैं बहुत शुक्रगुजार हाँ कि यह आजादी की दूजी लड़ाई है जिथे असी आ सके ते इस विच हिस्सा लै सके। इत्थे बैठे हैं ते जितांगे, पहला भी जीता से दोबारा जित के जावांगे। सत्रीकाल। एक आम जी गल है पर बड़ी ही खास गल है थोड़े नाल सांझी करना चाहनी हाँ कि 26 जनवरी नू दो जवाना दी परेड होगी। एक उत्थे जिहड़े साडे जवान बॉर्डर ते लड़दे ने साडे लई, एक ए जवान जेडे साडे लई लड़दे ते सानू खाना दिंदे ने, ए जवाना दी परेड होगी। सत श्री अकाल। इसलिए जय जवान जय किसान। 26 जनवरी दी परेड सिर्फ ए परेड नहीं है कि रिपब्लिक ऑफ इंडिया किस लिए होंदा है, कॉन्स्टिट्यूशन साडा आंदा है, उस दिन साडा संविधान जेड़ा सी ओ आया सीगा। कॉन्स्टिट्यूशन उत्थे नहीं बैठा, कॉन्स्टिट्यूशन इत्थे बैठा। डेमोक्रेसी उत्थे नहीं बैठी, डेमोक्रेसी इत्थे बैठी आ। ए उन्हां नूं देखनी चाहीदी है। वो कहिंदे रिपब्लिक डे, असली रिपब्लिक डे इत्थे मन रहा है। इन्ने सालां तों जिहड़ी साडे नाल जाति कीती जा रही सीगी, वो अज इत्थे देखणगे कॉन्स्टिट्यूशन किद्दां लिखिया जांदा है। बिकॉज वी आर द पीपल, वी आर द पीपल। पहला पेज, पहली लाइन कॉन्स्टिट्यूशन दी। उन्हां नूं कहो बेटी पढ़ाओ, बेटी बचाओ, बहुत अच्छा है, बट सब तो इंपॉर्टेंट है सरकार पढ़ाओ ते अपनी जमीना बचाओ। ठीक है। सत श्री अकाल। सरकार ते कमेटी कहंदी है कि प्राइवेटाइजेशन बहुत इंपॉर्टेंट है, भाई मार्केट तो पैसा आऊगा, साडे टैक्स जिन्ने भी टैक्स हुंदा है वो घट जूगा क्योंकि ज्यादा पैसा आ जूगा, सानू ज्यादा अपॉर्चुनिटी मिल जूगी। भाई कोई तो इन्हां नूं समझावे कि डिवेलपमेंट ते ग्रोथ विच जे प्राइवेट विच पब्लिक नहीं होएगी तो पैसा कित्थों आऊगा। सही गल है, कोई जाके पुछो तो सही। ते कदी भी प्राइवेटाइजेशन जे यूएसए है, यूएसए विच प्राइवेटाइजेशन उन्होंने हनी दे बिजनेस विच, शहद दे बिजनेस चलाई सी, इंग्लैंड विच फिशरी दे बिजनेस चलाई सी, उन्हों कहंदे कैच शेयर्स कहंदे उन्हों, उन्हों दी नहीं चली भाई। असी तो हाले डिवेलपिंग कंट्री है, बिना रेगुलेशन दे, बिना सिक्योरिटी दे, बिना एमएसपी दे, वो कहंदे है कि साड़ी ग्रोथ होएगी। ग्रोथ तो भाई उन्हों दी होएगी। सही गल है, एक आम जी गल है बट बड़ी खास गल है। ठीक है, इन्हां नूं ये समझाना बहुत जरूरी है कि फार्मर ते कंज्यूमर एक है। इस बिल नाल सिर्फ फार्मर नहीं अफेक्ट हो रहा, अद्धे लोग कहिंदे बिना देखे ही उहदे उत्ते बोल रहे कि इहदे नाल कुछ नहीं फर्क पैंदा, ग्रोथ दे विद्रोह है, ये है वो है, पर कंज्यूमर जब तक उन्हों भी तो अफेक्ट पाऊगा जब पैसा नहीं आऊगा। सब तो वड्डी गल है ये कहिंदे है कि इहदे नाल वड्डे लोग इहदे विच इन्वेस्ट करनगे तां छोटे लोकां दी मदद होएगी, पर कोई तां इन्हां नूं समझावे कि वड्डी मछली तां छोटे मछली नूं खा के ही वड्डी हुंदी है, कि सही गल है कि नहीं। एक आम जी गल है पर बड़ी खास गल है कि जे वड्डी मछली लालची हो जाए ना तो सारा पौंड ही खा जाती है। इसलिए इन्होंने इंडिया खा जाना, इन्होंने तो साडे सोच ही नहीं रहे। अपनिया थ्योरीज जिन्नियां मर्जी ला दिए, जिन्ना मर्जी तुसी एक तुसी कहंदे हो कि असी एक विकास भारत कर रहे हैं, कंज्यूमर राइट्स आ गए, साडे GDP आ गई, GST आ गई, डीमोनेटाइजेशन आ गई, इन्ने सारे तो चांस देते कि साडी GDP बन जाए,
ਬੰਗਲਾਦੇਸ਼ ਦੀ ਜੀਡੀਪੀ ਤਾਂ ਸਾਡੇ ਤੋਂ ਜ਼ਿਆਦਾ ਹੋਈ ਪਈ ਹੈ ਯਾਰ। ਹੁਣ ਇਹਨਾਂ ਨੂੰ ਕੌਣ ਦੇ ਕਿ ਇੰਨੇ ਮੌਕੇ ਦੇਣ ਤੋਂ ਬਾਅਦ ਵੀ ਤੁਸੀਂ ਜੇ ਇਹ ਵੀ ਮੌਕਾ ਨਹੀਂ ਸੰਭਾਲ ਸਕਦੇ ਕਿ ਅਸੀਂ ਬੇਵਕੂਫ ਨਹੀਂ ਹੈਗੇ। ਇਹ ਕਹਿੰਦੇ ਆ ਪੈਸਾ ਕਿੱਥੋਂ ਆਇਆ, ਅਸੀਂ ਵੀ ਆਹੀ ਪੁੱਛ ਰਹੇ ਹਾਂ ਪੈਸਾ ਕਿੱਥੋਂ ਆਇਆ। ਉਹਨਾਂ ਨੂੰ ਤਾਂ ਜਾ ਕੇ ਪੁੱਛੋ ਪੈਸਾ ਕਿੱਥੋਂ ਆਇਆ। ਕਦੀ ਬਈ 10 ਲੱਖ ਦਾ ਸੂਟ, ਕਦੀ 2 ਲੱਖ ਦੇ ਬੂਟ, ਫਿਰ ਇੱਕ ਵਾਰ ਤਾਂ ਪੁੱਛੋ ਪੈਸਾ ਕਿੱਥੋਂ ਆਇਆ। ਇਹ ਲੋਕਾਂ ਦਾ ਪੈਸਾ ਹੈ ਤੇ ਲੋਕਾਂ ਤੇ ਹੀ ਲੱਗ ਰਿਹਾ ਜਿੱਥੇ ਲੱਗਣਾ ਚਾਹੀਦਾ ਸੀ। ਇਹ ਉਹਨਾਂ ਨੂੰ ਸਮਝਣ ਦੀ ਜ਼ਰੂਰ ਹੈ। ਅਸੀਂ ਡੈਮੋਕਰੈਟਿਕ ਇੰਡੀਆ ਹੈ, ਡੈਮੋਕਰੈਟਿਕ ਇੰਡੀਆ ਹੈ, ਇੱਥੇ ਸਾਰਿਆਂ ਨੂੰ ਇਕੁਆਲਿਟੀ ਚਾਹੀਦੀ ਹੈ, ਇੱਥੇ ਸਾਰਿਆਂ ਨੂੰ ਲਿਬਰਟੀ ਚਾਹੀਦੀ ਹੈ। ਪਰ 70% ਜਿਹੜੀ ਸਾਡੀ ਜਨਤਾ ਹੈ ਉਹ ਐਗਰੀਕਲਚਰ ਤੋਂ ਹੀ ਜਾਂ ਤਾਂ ਜੋਬਸ ਨੇ ਜਾਂ ਉਹ ਜੀ ਰਹੀ ਹੈ। ਉਹਨਾਂ ਦਾ ਰੋਜ਼ ਦਾ ਜੀਣ ਦਾ ਸਾਰਾ ਜਿਹੜਾ ਵੇਰਵਾ ਹੈ ਉਹ ਐਗਰੀਕਲਚਰ ਤੋਂ ਆ ਰਿਹਾ। ਮਤਲਬ 70% ਸਾਡੇ ਜਿਹੜੇ ਹੈਗੇ ਆ ਉਹ ਇਫੈਕਟ ਹੋ ਰਿਹਾ ਇਸ ਲੋਅ ਨਾਲ, ਇਹ ਤਾਂ ਕੋਈ ਵੇਖ ਨਹੀਂ ਰਿਹਾ। ਇਹ ਪੰਜਾਬ ਦਾ ਪੰਜਾ ਹੈ, ਇਹ ਗੁਰੂਆਂ ਦਾ ਪੰਜਾ ਹੈ। ਉਹ ਕਹਿੰਦੇ ਹੌਂਸਲੇ ਕਿੱਥੋਂ ਆਏ, ਅਸੀਂ ਕਹਿੰਦੇ ਹੈ ਇਹ ਗੁਰੂਆਂ ਦੀ ਦਿੱਤੀ ਹੋਈ ਰੂਹਾਨੀ ਦਾਨ ਹੈ, ਇਹ ਸਾਡੀ ਦਾਤ ਹੈ। ਸਾਡੇ ਸ਼੍ਰੀ ਗੁਰੂ ਨਾਨਕ ਦੇਵ ਜੀ ਮੱਝੀਆਂ ਚਾਰਦੇ ਸੀ ਅਤੇ ਨਾਲ ਖੇਤਾਂ ਨੂੰ ਪਾਣੀ ਲਾਉਂਦੇ ਸੀ। ਜੇ ਆਪਾਂ ਆਪਣੀ ਰੂਹਾਨੀ ਦਾਤ ਲਈ ਨਹੀਂ ਲੜਾਂਗੇ ਤਾਂ ਫਿਰ ਤੁਹਾਡੇ ਲਈ ਨਾਲ ਮਨ ਦੀ ਬਾਤ ਕਰਾਂਗੇ, ਜਰਾ ਹੋਰ ਤਾਂ ਦੱਸੋ। ਇਹ ਬੜੀ ਆਮ ਜੀ ਗੱਲ ਹੈ ਬਟ ਬੜੀ ਖਾਸ ਗੱਲ ਹੈ, ਉਹਨਾਂ ਨੂੰ ਸਮਝਣ ਦੀ ਲੋੜ ਹੈ। ਉਹ ਕਹਿੰਦੇ ਨੇ ਕਿ ਜਿੰਨਾ ਵੀ ਅਸੀਂ ਇਨਫਲਮੇਸ਼ਨ ਵਧਾਵਾਂਗੇ, ਆਪਾਂ ਪ੍ਰਾਈਵੇਟਾਈਜੇਸ਼ਨ ਕਰ ਦਾਂਗੇ ਤਾਂ ਪ੍ਰਾਈਵੇਟਾਈਜੇਸ਼ਨ ਨਾਲ ਸਾਡੀ ਹੋਰ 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 ਇਨਕਮ ਆਊਗੀ। ਇਨਕਮ ਨਾਲ ਕਿਤੇ ਵੀ ਜੇ ਰੈਗੂਲੇਸ਼ਨਸ ਨਾ ਹੋਣ, ਨਾ ਉਹਦੇ ਵਿੱਚ ਪ੍ਰੋਪਰ ਸਿਕਿਉਰਿਟੀ ਹੋਵੇ ਤਾਂ ਉਹਦੀ ਗਰੋਥ ਖੋਖਲੀ ਹੁੰਦੀ ਹੈ। ਅਸੀਂ ਖੋਖਲਾ ਭਾਰਤ ਨਹੀਂ ਬਣਾਉਣਾ, ਅਸੀਂ ਜਮਲਾ ਭਾਰਤ ਬਣਾਉਣਾ। ਅਸੀਂ ਆਮ ਜੀ ਗੱਲ ਹੈ ਪਰ ਇੱਕ ਬੜੀ ਖਾਸ ਗੱਲ ਦੱਸ ਰਹੇ ਹਾਂ, ਅਸੀਂ ਖੋਖਲਾ ਪੰਜਾਬ ਨਹੀਂ ਬਣਾਉਣਾ, ਅਸੀਂ ਬਹੁਤ ਜਮਲਾ ਪੰਜਾਬ ਬਣਾਉਣਾ। ਇਹ ਕਹਿੰਦੇ ਹੈ ਕਿ ਤੁਸੀਂ ਸੂਟ ਬੂਟ ਨਾ ਪਾਓ, ਤੁਸੀਂ ਕੋਈ ਗੱਲਬਾਤ ਨਾ ਕਰੋ, ਤੁਸੀਂ ਇੰਗਲਿਸ਼ ਨਹੀਂ ਬੋਲ ਸਕਦੇ। ਆਈ ਕੈਨ ਟਾਕ ਇਨ ਇੰਗਲਿਸ਼, ਆਈ ਕੈਨ ਵਾਕ ਇਨ ਇੰਗਲਿਸ਼, ਆਈ ਕੈਨ ਲਾਫ ਇਨ ਇੰਗਲਿਸ਼। ਕਿਉਂ ਬਈ, ਇਹ ਆਮ ਜੀ ਗੱਲ ਹੈ, ਕਿਉਂ ਬਈ, ਇਹ ਖਾਸ ਗੱਲ ਨਹੀਂ ਹੈ। ਬਹੁਤ ਇੰਪੋਰਟੈਂਟ ਹੈ ਸਾਡੇ ਲਈ ਕਿ ਅਸੀਂ ਕੰਟੀਨਿਊ ਰੱਖੀਏ, ਕੰਟੀਨਿਊ ਰੱਖੀਏ ਆਪਣਾ ਜਜ਼ਬਾ, ਆਪਣਾ ਪੇਸ਼ੈਂਸ। ਅਸੀਂ ਫਰੀਡਮ ਉਦੋਂ ਵੀ ਜਿੱਤੀ ਸੀ ਜਦ ਅਸੀਂ ਨੋਨ ਵਾਇਲੈਂਸ ਨਾਲ ਜਿੱਤੇ ਸੀ, ਪੀਸਫੁਲੀ ਆਪਾਂ ਭਾਰਤ ਆਪਣਾ ਆਜ਼ਾਦ ਕਰ ਲਿਆ ਸੀ ਬ੍ਰਿਟਿਸ਼ ਰੂਲ ਤੋਂ। ਅਤੇ ਇਸ ਵਾਰ ਵੀ ਅਸੀਂ ਆਪਣੀ ਹੀ ਸਰਕਾਰ ਤੋਂ ਭਾਰਤ ਨੂੰ ਆਜ਼ਾਦ ਕਰ ਲੈਣਾ। ਪਹਿਲਾਂ ਤਾਂ ਬਹੁਤ ਸਾਰੇ ਵੋਟਾਂ ਮੰਗਣ ਆਉਂਦੇ ਨੇ, ਹਾਲੇ ਤਾਂ ਇੱਥੇ 2 ਕਿਲੋਮੀਟਰ ਤੁਰ ਕੇ ਆ ਕੇ ਸਟੇਜ 'ਤੇ ਬੋਲਣ ਨੂੰ ਵੀ ਲੱਤਾਂ ਕੰਬਦੀਆਂ ਨੇ। ਫਿਰ ਕਹਿੰਦੇ ਆ ਇਹ ਤਾਂ ਆਮ ਜੀ ਗੱਲ ਹੈ, ਪਰ ਇਹ ਬੜੀ ਖਾਸ ਗੱਲ ਹੈ। ਐਂਡ ਵਿੱਚ ਸਿਰਫ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਇਹ ਗੱਲ ਸਿਰਫ ਜਿੱਤ ਦਾ ਹਾਰ ਦੀ ਨਹੀਂ ਹੈ, ਇਹ ਗੱਲ ਸਿਰਫ ਪਿਆਰ ਅਤੇ ਵਾਰ ਦੀ ਨਹੀਂ ਹੈ, ਇਹ ਗੱਲ ਸਿਰਫ ਇਕੁਆਲਿਟੀ ਐਂਡ ਜਸਟਿਸ ਦੀ ਗੱਲ ਨਹੀਂ ਹੈ। ਜੇ ਤੁਸੀਂ ਇਕਨੋਮਿਸਟ ਹੋ ਤੁਸੀਂ ਸੋਚਣਾ ਚਾਹੀਦਾ ਹੈ ਕਿ ਪ੍ਰਾਈਵੇਟਾਈਜੇਸ਼ਨ ਨਹੀਂ ਹੋਣੀ ਚਾਹੀਦੀ। ਜੇ ਤੁਸੀਂ ਲਾਅ ਹੋ, ਤੁਸੀਂ ਲਾਇਰ ਹੋ, ਤੁਸੀਂ ਜੱਜ ਹੋ, ਤੁਸੀਂ ਸੋਚਦੇ ਹੋ ਜਸਟਿਸ ਕਿੱਥੇ ਗਿਆ ਇੰਡੀਆ 'ਚ? ਸਿੰਪਲ ਗੱਲ ਹੈ ਕਿ ਇਹ ਗੱਲ ਰਿਐਲਿਟੀ ਦੀ ਹੈ, ਤੁਸੀਂ ਰੀਅਲ ਹੋ। ਜੋ ਜ਼ਮੀਨ 'ਚ ਹੱਥੋਂ ਪਾਈ ਹੋ ਕੇ ਉਹਦੇ ਵਿੱਚੋਂ ਜ਼ਮੀਨ ਨੂੰ ਪਾੜ ਕੇ ਉਹਦੇ ਵਿੱਚੋਂ ਉਪਜਾਏ ਉਗਾਉਂਦਾ ਹੈ, ਉਹਦੇ ਵਿੱਚੋਂ ਸਾਡੇ ਲਈ ਅੰਨ ਪੈਦਾ ਕਰਦਾ ਹੈ, ਉਹਨੂੰ ਜ਼ਿਆਦਾ ਨੌਲੇਜ ਹੋਏਗੀ ਕਿ ਕਿਤਾਬੀ ਨੌਲੇਜ ਜ਼ਿਆਦਾ ਵੱਡੀ ਹੋਏਗੀ? ਕੋਈ ਇਹਨਾਂ ਨੂੰ ਰਿਐਲਿਟੀ ਦਿਖਾਵੇ। ਇਹ ਸਿਰਫ ਇੱਕ ਰਿਐਲਿਟੀ ਦੀ ਗੱਲ ਹੈ, ਇਹ ਸਿਰਫ ਸੱਚਾਈ ਦੀ ਗੱਲ ਹੈ, ਅਤੇ ਸੱਚਾਈ ਦੀ ਹਮੇਸ਼ਾ ਜੀਤ ਹੁੰਦੀ ਹੈ।
ਭਾਵੇਂ ਟਾਈਮ ਨਾਲ ਹੋਵੇ, ਇਹ ਹਮੇਸ਼ਾ ਜਿੱਤ ਹੁੰਦੀ ਹੈ। ਸੋ ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਇਸ ਲਈ ਤੁਹਾਨੂੰ ਅੰਤ ਵਿੱਚ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆ ਕੇ ਮੇਰੀ ਗੱਲ ਸੁਣੀ ਤੇ ਮੈਨੂੰ ਇੱਥੇ ਬੁਲਾਇਆ ਕਿ ਮੈਂ ਆਪਣੇ ਥੋੜੇ ਜਿਹੇ ਬੋਲ ਸਾਂਝੇ ਕਰ ਸਕਦੀ ਹਾਂ। ਹੁਣ ਮੇਰੇ ਹਸਬੈਂਡ ਹੈ, ਉਹ ਆਉਣਗੇ ਤੇ ਤੁਹਾਡੇ ਨਾਲ ਆਪਣੀ ਗਾਇਕੀ ਨਾਲ ਤੁਹਾਨੂੰ ਹਿੰਮਤ ਦੇਣਗੇ, ਜਿਹੜੀ ਤੁਹਾਡੇ 'ਚ ਆਲਰੇਡੀ ਹੈ। ਤੁਹਾਡੇ ਤੋਂ ਇੰਸਪਾਇਰ ਹੋ ਕੇ ਅਸੀਂ ਇੱਥੇ ਸਟੇਜ 'ਤੇ ਆ ਕੇ ਬੋਲ ਸਕਦੇ ਹਾਂ। ਅਸੀਂ ਜਿੰਨਾ ਮਰਜ਼ੀ ਕਹਿ ਲਈਏ ਕਿ ਅਸੀਂ ਬਹੁਤ ਬੜੇ ਪੜ੍ਹੇ ਲਿਖੇ ਹਾਂ, ਵੀ ਅਸੀਂ ਆਪਣੀਆਂ ਗੱਲਾਂ ਲੈ ਕੇ ਆਉਂਦੇ, ਤੁਹਾਡੇ ਤੋਂ ਹੀ ਆਉਂਦੀਆਂ ਨੇ ਗੱਲਾਂ ਸਾਨੂੰ। ਤੁਹਾਡੇ ਸਤਿ ਸ੍ਰੀ ਅਕਾਲ ਤੇ ਸਾਡੀਆਂ ਤੇ ਤੁਹਾਡੇ ਤੋਂ ਇਹ ਗੱਲਾਂ ਉਹਨਾਂ ਨੂੰ ਵੀ ਆਉਂਦੀਆਂ ਨੇ, ਠੀਕ ਹੈ। ਇੱਕ ਆਮ ਜੀ ਗੱਲ ਹੈ ਪਰ ਬੜੀ ਖਾਸ ਗੱਲ ਹੈ। ਧੰਨਵਾਦ ਜੀ। ਕਲਾਕਾਰਾਂ ਨੂੰ ਬੇਨਤੀ ਆ ਵੀ ਉਹ ਆਪਣਾ ਵੱਖਰਾ ਰੰਗ ਦਿਖਾ ਲਿਆ ਕਰਨ, ਕਿਉਂਕਿ ਭਾਸ਼ਣ ਜਿਹੜੇ ਬੁਲਾਰੇ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰਦੇ ਆ, ਤੇ ਸਾਡੀ ਜਿਹੜੀ ਜਨਤਾ ਆ ਉਹ ਕੋਈ ਵੱਖਰਾ ਰੰਗ ਵੀ ਦੇਖਣਾ ਚਾਹੁੰਦੀ ਆ ਤੇ ਉਹਨਾਂ ਦਾ ਮਨੋਰੰਜਨ ਵੀ ਹੋ ਜਾਂਦਾ ਆ। ਤੇ ਕਲਾਕਾਰਾਂ ਨੂੰ ਇਹ ਬੇਨਤੀ ਹੈ ਖਾਸ ਕਰਕੇ ਵੀ ਉਹ ਆਪਣਾ ਵੱਖਰਾ ਇੱਕ ਜਿਹੜਾ ਰੰਗ ਹੈ ਉਹ ਜ਼ਰੂਰ ਦਿਖਾਉਣ। ਰਿਧਮ ਸਿੰਘ ਸਤਿ ਸ਼੍ਰੀ ਅਕਾਲ। ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗ, ਮੇਰੇ ਛੋਟੇ ਭੈਣ ਭਰਾ, ਮੇਰੇ ਭਰਾ, ਮੇਰੀ ਭੈਣਾਂ, ਮੈਂ ਚਾਹੁੰਦਾ ਜੀ, ਮੇਰੇ ਦਿਲ ਦੀ ਖਾਹਿਸ਼ ਸੀ ਜਦੋਂ ਦਿੱਲੀ ਵੱਲੋਂ ਤੁਹਾਡੇ ਵੱਲੋਂ ਆ ਰਹੇ ਸੀਗੇ, ਅੱਜ ਮੌਕਾ ਮਿਲਿਆ। ਸਭ ਤੋਂ ਪਹਿਲਾਂ ਤੁਸੀਂ ਇੰਨਾ ਮਾਣ ਮੇਰੀ ਧਰਮ ਪਤਨੀ ਨੂੰ ਦਿੱਤਾ, ਮੈਂ ਤੁਹਾਡਾ ਸਾਡੀ ਕਲਾਕਾਰੀ ਕਿਸੇ ਕੰਮ ਦੀ ਨਹੀਂ ਤੁਹਾਡੇ ਬਿਨਾਂ। ਤੁਸੀਂ ਸਾਡੇ ਅਖਾੜੇ ਲਵਾਉਂਦੇ ਹੋ, ਤੁਸੀਂ ਸਾਡੀਆਂ ਫਿਲਮਾਂ ਦੇਖਦੇ ਹੋ, ਤੁਸੀਂ ਸਾਨੂੰ ਰੋਟੀ ਦਿੰਦੇ ਹੋ, ਇੰਡੀਆ ਨੂੰ ਰੋਟੀ ਦਿੰਦੇ ਹੋ। ਅੱਜ ਇਤਿਹਾਸ ਰਚਿਆ ਗਿਆ, ਜਿੱਤ ਸਾਡੀ ਹੋਈ ਪਈ ਹੈ, ਅਸੀਂ ਜਿੱਤੇ ਪਏ ਹਾਂ। ਮੈਂ ਚਾਹੁੰਦਾ ਜੀ ਇੱਕ ਵਾਰੀ ਆਪਣੇ ਨਾਂ ਦੀ ਤਾੜੀ ਮਾਰੋ ਹੱਥ ਖੜੇ ਕਰਕੇ। ਮੈਂ ਸਿਰਫ ਇੱਕ ਸਵਾਲ, ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ ਜੀ, ਅਸੀਂ ਤੁਹਾਡੇ ਪੁੱਤ ਹਾਂ ਬਾਬਾ ਜੀ, ਇੱਕ ਸਵਾਲ ਇਹ ਤੁਹਾਡੇ ਦਿਲ 'ਚ ਵੀ ਆਉਂਦਾ ਹੋਊਗਾ ਤੇ ਅਵੇਅਰਨੈਸ ਹੈ, ਇੱਕ ਅਲਰਟ ਹੈ, ਸੋਚਣ ਵਾਲੀ ਗੱਲ ਹੈ ਮਹਾਰਾਜ। ਸਰਕਾਰ ਸਰਕਾਰ ਸਰਕਾਰ, ਇਹ ਸਰਕਾਰ ਵੋ ਸਰਕਾਰ, ਇਹ ਸਰਕਾਰ ਆਏਗੀ, ਇਹ ਹੋਗਾ ਵੋ ਹੋਗਾ। ਜਦੋਂ ਰੈਲੀ ਕਰਨੀ ਹੁੰਦੀ ਹੈ, ਜਦੋਂ ਧਰਨਾ ਕਰਨਾ ਹੁੰਦਾ ਹੈ, ਜਦੋਂ ਮੰਤਰੀ ਕਹਿੰਦਾ ਮੈਨੂੰ ਮੌਕਾ ਦਿਓ, ਕੌਣ ਦਿੰਦਾ ਮੌਕਾ ਇਹਨਾਂ ਨੂੰ ਜਾ ਕੇ? ਤੁਸੀਂ ਦਿੰਦੇ ਹੋ। ਤੁਸੀਂ ਆਪਣਾ ਆਪਣਾ ਆਰਾਮ ਛੱਡ ਕੇ 20-20 ਘੰਟੇ ਜਾ ਕੇ ਬਹਿੰਦੇ ਹੋ ਰੈਲੀ ਤੇ, ਤਾਂ ਕਿ ਤੁਹਾਡਾ ਲੀਡਰ ਖੜਾ ਹੋਵੇ, ਤਾਂ ਤੁਸੀਂ ਭਰੋਸਾ ਕਰਦੇ ਹੋ ਨਾ ਉਹਨਾਂ ਤੇ? ਇੱਕ ਭਰੋਸੇ ਦੇ ਸਿਰ ਤੇ ਹੀ ਦੁਨੀਆ ਚੱਲਦੀ ਹੈ ਨਾ, ਤਾਂ ਵਿਸ਼ਵਾਸਘਾਤ ਕਿਉਂ ਹੋ ਰਿਹਾ ਅੱਜ ਸਾਡੇ ਨਾਲ? ਕਿਉਂ ਏਦਾਂ ਕਰਦੇ ਆ ਬਾਰ ਬਾਰ, ਅਗਲੀ ਸਰਕਾਰ ਆਏਗੀ ਇਹ ਹੋਗਾ, ਅਗਲੀ ਸਰਕਾਰ ਆਏਗੀ ਇਹ ਹੋਗਾ, ਹਮ ਇਹ ਕਰ ਦੇਂਗੇ, ਹਮ ਵੋ ਕਰ ਦੇਂਗੇ। ਇਹਨਾਂ ਨੂੰ ਕਹੋ ਜਾ ਕੇ ਫਸਲਾਂ ਵੱਢਣ, ਜਾ ਕੇ ਖੇਤਾਂ ਜਾ ਕੇ ਕੰਮ ਕਰਨ, ਇਹਨਾਂ ਨੂੰ ਪਤਾ ਲੱਗੇ ਜੋ ਸੋਨੇ ਹਾਲ ਇਹ ਸਰਕਾਰ ਵੋ ਸਰਕਾਰ, ਇਹ ਹੋਗਾ ਵੋ ਹੋਗਾ। ਇਹ ਸਾਡੇ ਸਾਰਿਆਂ ਵਾਸਤੇ ਮਹਾਰਾਜ ਜਾਗਣ ਦਾ ਸਮਾਂ। ਮੈਂ ਜ਼ਿਆਦਾ ਟਾਈਮ ਨਹੀਂ ਲਊਂਗਾ, ਬਹੁਤ ਸਾਰੇ ਪੁਆਇੰਟਸ, ਬਹੁਤ ਸਾਰੀਆਂ ਗੱਲਾਂ ਮੇਰੀ ਧਰਮ ਪਤਨੀ ਨੇ ਕਹਿਤੀਆਂ ਨੇ,
ਉਹੀ ਮੈਂ ਕਹਿਣਾ ਮੇਰੇ ਕੋਈ ਗੱਲ ਵੱਖਰੀ ਨਹੀਂ ਹੈਗੀ ਸਾਡੀ ਬਸ ਇਹ ਜਾਗਣ ਦਾ ਸਮਾਂ ਤੇ ਮੈਂ ਹੀ ਕਹੂੰਗਾ ਅਗਲਾ ਲੀਡਰ ਚੁਣਨਾ ਬਹੁਤ ਸੋਚ ਸਮਝ ਕੇ ਚੁਣਨਾ ਇਹ ਸਾਨੂੰ ਹੁਣ ਬੇਵਕੂਫ ਨਹੀਂ ਬਣਾ ਸਕਦੇ ਅਸੀਂ ਬੇਵਕੂਫ ਨਹੀਂ ਬੈਠੇ ਇੱਥੇ ਇਹ ਅੱਜ ਹੱਦ ਹੋਈ ਹੈ ਤਾਂ ਸਾਡੇ ਬਜ਼ੁਰਗ ਸਾਡੀਆਂ ਮਾਤਾਵਾਂ ਭੈਣ ਭਰਾ ਆਪਣੇ ਘਰ ਛੱਡ ਕੇ ਇੱਥੇ ਬੈਠੇ ਆ ਪਰ ਗੁਰੂ ਸਾਡੇ ਨਾਲ ਹੈ ਜੀ ਸਾਡਾ ਇਤਿਹਾਸ ਸਾਡੇ ਨਾਲ ਹੈ ਇਹਨਾਂ ਨੂੰ ਜ਼ਰਾ ਪਤਾ ਲੱਗਣ ਦਿਓ ਔਰ ਪਤਾ ਲੱਗ ਚੁੱਕਿਆ ਹਲੇ ਵੀ ਟਾਈਮ ਹੈਗਾ ਇਹਨਾਂ ਕੋਲੇ ਮੈਂ ਸਿਰਫ ਇੱਕ ਗੱਲ ਕਰੂੰਗਾ ਭੱਟੀ ਭੜੀ ਵਾਲਾ ਹੋਣਾ ਦੀ ਲਿਖੀ ਹੋਈ ਗੱਲ ਹੈ ਇੱਕ ਜੋ ਸਾਡੇ ਭਰਾ ਬੈਠਕ ਚ ਦਿੱਲੀ ਕਹਿ ਕੇ ਆਏ ਸੀ ਮਰਾਂਗੇ ਤਾਂ ਜਿੱਤਾਂਗੇ ਤੁਹਾਨੂੰ ਪਤਾ ਹੋਣੀ ਇਸ ਗੱਲ ਮੈਂ ਉਹ ਤੇ ਦੋ ਗੱਲਾਂ ਕਰੂੰਗਾ ਬਸ ਇਜਾਜ਼ਤ ਹੈ ਹੱਥ ਖੜੇ ਹੱਥ ਖੜੇ ਮਰਾਂਗੇ ਤਾਂ ਜਿੱਤਾਂਗੇ ਤੁਹਾਡੀ ਨਜ਼ਰ ਹੈ ਜੀ ਸਾਡੇ ਸਿਰ ਚੜਿਆ ਕਿਸਾਨੀ ਦਾ ਜਨੂਨ ਸਾਨੂੰ ਨਹੀਂ ਚਾਹੀਦੇ ਉਹ ਤੇਰੇ ਕਾਲੇ ਜੇ ਕਾਨੂੰਨ ਸਾਡੇ ਸਿਰ ਚੜਿਆ ਕਿਸਾਨੀ ਦਾ ਜਨੂਨ ਸਾਨੂੰ ਨਹੀਂ ਚਾਹੀਦੇ ਉਹ ਤੇਰੇ ਕਾਲੇ ਜੇ ਕਾਨੂੰਨ ਤੇਰੇ ਨਾਲ ਦੋ ਦੋ ਹੱਥ ਕਰਕੇ ਨਾ ਜਿੱਠਾਂਗੇ ਲੈ ਲਿਆ ਇਹ ਫੈਸਲਾ ਜਾਂ ਮਰਾਂਗੇ ਜਾਂ ਜਿੱਤਾਂਗੇ ਲੈ ਲਿਆ ਇਹ ਫੈਸਲਾ ਜਾਂ ਮਰਾਂਗੇ ਜਾਂ ਜਿੱਤਾਂਗੇ ਲੈ ਲਿਆ ਇਹ ਫੈਸਲਾ ਜਾਂ ਮਰਾਂਗੇ ਜਾਂ ਜਿੱਤਾਂਗੇ ਇਹ ਸਾਰੀਆਂ ਗੱਲਾਂ ਰਿਕਾਰਡ ਹੋ ਰਹੀਆਂ ਮੈਂ ਬੇਨਤੀ ਕਰਦਾ ਮੇਰੇ ਪਿੱਛੇ ਪਿੱਛੇ ਗਾਉਣਾ ਲੈ ਲਿਆ ਇਹ ਫੈਸਲਾ ਜਾਂ ਮਰਾਂਗੇ ਜਾਂ ਜਿੱਤਾਂਗੇ ਲੈ ਲਿਆ ਇਹ ਫੈਸਲਾ ਲੈ ਲਿਆ ਇਹ ਫੈਸਲਾ ਲੈ ਲਿਆ ਇਹ ਫੈਸਲਾ ਸੁਣਨ ਵਾਲੀ ਗੱਲ ਆ ਮਹਾਰਾਜ ਗੱਲਾਂ ਗੁੱਲਾਂ ਹੁਣ ਤੱਕ ਹੋ ਗਈਆਂ ਬਥੇਰੀਆਂ ਜਾਣ ਗਿਆ ਅਸੀਂ ਸਭ ਚਾਲਾਂ ਚੁੱਲਾਂ ਤੇਰੀਆਂ ਗੱਲਾਂ ਗੁੱਲਾਂ ਹੁਣ ਤੱਕ ਹੋ ਗਈਆਂ ਬਥੇਰੀਆਂ ਜਾਣ ਗਿਆ ਅਸੀਂ ਸਭ ਚਾਲਾਂ ਚੁੱਲਾਂ ਤੇਰੀਆਂ ਆਪਣੇ ਕਾਨੂੰਨ ਅਸੀਂ ਆਪ ਹੀ ਮਿੱਥਾਂਗੇ ਲੈ ਲਿਆ ਇਹ ਫੈਸਲਾ ਜਾਂ ਮਰਾਂਗੇ ਜਾਂ ਜਿੱਤਾਂਗੇ ਲੈ ਲਿਆ ਇਹ ਫੈਸਲਾ ਜਾਂ ਮਰਾਂਗੇ ਜਾਂ ਜਿੱਤਾਂਗੇ ਲੈ ਲਿਆ ਇਹ ਫੈਸਲਾ ਜਾਂ ਮਰਾਂਗੇ ਜਾਂ ਜਿੱਤਾਂਗੇ ਆਖਰੀ ਗੱਲ ਹੈ ਇਜਾਜ਼ਤ ਲਵਾਂਗਾ ਜੀ ਠੀਕ ਹੈ ਜੀ ਮਰਾਂਗੇ ਜਾਂ ਭੱਟੀ ਭੜੀ ਵਾਲਾ ਬਹੁਤ ਕਮਾਲ ਲੇਖਕ ਹੋਇਆ ਪੰਜਾਬ ਨੂੰ ਪੰਜਾਬ ਦੀ ਮਿੱਟੀ ਨੇ ਦਿੱਤਾ ਉਹਨਾਂ ਦੀ ਗੱਲ ਹੈ ਭੱਟੀ ਭੜੀ ਵਾਲਾ ਗੱਲ ਲਿਖੇ ਗੱਲ ਠੋਕ ਕੇ ਕਿਸਾਨੀ ਝੰਡੇ ਵਾਲਿਆਂ ਨੂੰ ਵੇਖ ਲਵੋ ਰੋਕ ਕੇ ਅੱਜ ਝੰਡੇ ਲੱਗੇ ਫਿਰਦੇ ਸਾਰੇ ਇਤਿਹਾਸ ਤਾਂ ਆਪਣੇ ਆਪ ਹੋ ਗਿਆ ਮਹਾਰਾਜ ਭੱਟੀ ਭੜੀ ਵਾਲਾ ਲਿਖੇ ਲਿਖੇ ਗੱਲ ਠੋਕ ਕੇ ਕਿਸਾਨੀ ਝੰਡੇ ਵਾਲਿਆਂ ਨੂੰ ਵੇਖ ਲਵੋ ਰੋਕ ਕੇ ਨਵਾਂ ਇਤਿਹਾਸ ਅਸੀਂ ਆਪ ਹੀ ਲਿਖਾਂਗੇ ਲੈ ਲਿਆ ਇਹ ਫੈਸਲਾ ਜਾਂ ਮਰਾਂਗੇ ਜਾਂ ਜਿੱਤਾਂਗੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਇੱਕ ਵਾਰੀ ਫੇਰ ਮੈਂ ਚਾਹੁੰਦਾ ਜੀ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਆਪਾਂ ਜਿੱਤੇ ਪਏ ਮਹਾਰਾਜ ਡਟੇ ਰਹੋ ਸਭ ਤੁਹਾਡੇ ਨਾਲ